अस्सलाम वालेकुम नाजरीन, तुसी देख रहे हो फकीरी रंग चैनल। एक बार फिर हाजिर हाँ आप दी खिदमत दे विच अज दे पैगाम लैके। अज दे इस पैगाम दे विच आप जी दे नाल गल सांझी करांगा। कुछ अंदरले सवाल जिसका मन नहीं टिकदा वो ये वीडियो नूं जरूर देखन, क्योंकि कुछ छोटी छोटियां गल्लां हुंदियां ने जिहड़ियां कई बार साडे जेहन च नहीं आउंदियां, ते असीं उहनां दे करके अपनी बंदगी नूं रोक दिंदे हाँ। किसी के कहने पर बंदगी रोक दें, अंदरों शैतान सानू इस गल पर जोर दिंदा है कि जब मन नहीं टिकता तो बहन का की फायदा। तो बहन का फायदा ही फायदा है, चाहे मन टिके चाहे ना टिके। इन गलों समझने की लोड़ है, क्यों नहीं मन टिकता, क्यों मन बाहर भजदा, किहड़ियां गल्लां मोहरे आउंदियां ने, उन्हां दे नाल की करना है, की देखना है की नहीं देखना, इन्हां दे बारे अज दे इस पैगाम दे विच आप जी दे नाल गल सांझी करनी है। क्योंकि बहिंदे बहुत दोस्त ने, बहुत रब्बी रूहां दे नाल जुड़े इंसान ने, ते बहुत सारे वो दोस्त ने जिहड़े इस रस्ते ते चलदे ने। जरूरी नहीं हुंदा कि जे असीं रोज़ सवेरे शाम बंदगी करिए तो असीं फकीर बनना। फकीर एक अलग चीज़ है, इस दुनिया में आप रह के आप फकीर नहीं बन सकते। फकीरां दी मंजिल बड़ी दूर दी है, घर बार छड़ना पैंदा। असी गृहस्थी लोग हाँ, साडा परिवार है, असी सिर्फ अपने मन की शांति लई ते अपने तन की शांति लई ते अपने कारजां नूं सही रखण दे लई बंदगी करते हाँ कि मालक का हाथ रवे, जिहड़ा असी कार्ज करते हाँ उहदे विच उस दी मदद रवे ते साडा जिहड़ा है फिकर है वह घट रवे। सानूं जिहड़ी जिंदगी है वह उहदे सिमरन दे विच लग के साडे फिकर जिहड़े घट हो जाण। तो ये छोटी छोटिया गलों अज आप समझना है। वीडियो पूरा जरूर सुनना, तो चंगी लगे तो लाइक शेयर कमेंट जरूर करना। आओ अज का यह पैगाम शुरू करते हैं। उस खुदा के नाते जो हर एक मेहरबान और निगेबान है। हुण सवाल यह आता कि मन नहीं टिकता तो पाठ से क्यों बैठिए? इसलिए तो बैठना है कि मन नहीं टिकता। जे मन नहीं टिकता तो ही तो पाठ से बहना है कि मन टिके। देखो जदों असी बंदगी पाठ करते हैं साढ़े मन के ख्याल आते हैं जिहड़े ना तो साढ़े टैलीविजन देखते आते हैं, ना साढ़े फोन देखते आते हैं, ना साढ़े लोगों दी चुगलियां करते आते हैं, ना साढ़े सैर करते आते हैं, ना साढ़े होर अपने काम कार करते ख्याल आते। साढ़े वो ख्याल आने ने बंदगी करते हैं जिहड़े असी सोचे भी नहीं होंदे। ये ख्याल कित्थों आ गया? वो की है? वो साडे मन दे उपर जमी हुई धुंदली परत है, वो साडे मन दे उपर जमी हुई मैल है। जिदा असी कपड़े नूं साबण ला के रगड़ी जाने रगड़ी जाने, उहदे विचों मैल जिहड़ी है उगलदी है, उगलदी है मैल बाहर निकली जाती है। इसी तरह जदों असी सिमरन करी जाने जिहड़े साडे सामने ख्याल आउंदे ने, जिहड़ियां गल्लां साडे सामने आ रहियां ने, वह सारियां गल्लां साडे मन दे अंदर दबी हुई वो मैल दे रूप विच ने। असी सिमरन कर रहे हैं वह उगल हो रही ने, वह साफ हो रही ने। जिन्ने वध ख्याल आते हैं उन्नी वध साडे मन की जिहड़ी मैल है वह साफ होंदी है। अक्सर आप देखते हैं कि आप सोच के हट जाते हैं कि मन तो टिकदा नहीं, क्यों जप करिए? देखो मन की मैल जिहड़ी है पता नहीं कदों की मन पर मैल है, एक परत है जमी, उसनू साफ करना है। हौली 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 रोज़ असी थोड़ा थोड़ा समा करते करते उसनू साफ करिए। लगातार जो साढ़े ये एक कार्ज करते हैं 5-6 महीने हो जाएंगे, जां कई बार 3-4 महीने के रस आ जाता, 5-6 महीने लग जाते हैं, कई बार हफ्ते में आ जाता। ये तो मन के उपर है कि मन के उपर जिनी ज़्यादा मैल है उन्ना ज़्यादा समा लगेगा। हुण जदों उस मैल नूं असीं धोंदे आ, साफ करी जांदे आ, साफ करी जांदे आ, साफ करी जांदे आ, ते फिर साडा जिहड़ा मन हौली हौली हल्का हो के ते सुरत तहां चढ़ जांदी है। बहना रोज़ है, सिमरन रोज़ करना है। मन लगदा ठीक है, नहीं लगदा तां वी ठीक है। हारना नहीं कि छड्डो पर मन नहीं लगदा उठ खड़ीए, नहीं। हाँ सेहत नहीं ठीक पै के कर लो, वो गल अलग है, छड्डना नहीं। तुसी पै के 10 मिनट कर लो, 5 मिनट कर लो, बह के कर लो, छड्डना नहीं। रोज़ ये जिहड़ा काम है आपां करी जाणा, तो ये हौली हौली जिहड़ा मन है टिकेगा।
ਫਿਰ ਭੁਲੇਖਿਆਂ ਤੋਂ ਦੂਰ ਰਹਿਣਾ, ਵਹਿਮਾਂ ਭਰਮਾਂ ਤੋਂ ਦੂਰ ਰਹਿਣਾ। ਮੈਂ ਜੇ ਨਹੀਂ ਕੀਤਾ ਤਾਂ ਇੱਦਾਂ ਹੋਜੂ, ਜੇ ਨਹੀਂ ਕੀਤਾ ਤਾਂ ਉੱਦਾਂ ਹੋਜੂ। ਨਹੀਂ, ਦੇਖੋ ਉਹ ਜਿਹੜਾ ਪਰਮਾਤਮਾ ਹੈ ਉਹ ਸਾਡਾ ਸਾਰਿਆਂ ਦਾ ਸਿਰਜਣਹਾਰ, ਸਾਡਾ ਪਿਤਾ ਸਮਾਨ ਹੈ। ਅਤੇ ਜਿਹੜਾ ਪਰਮਾਤਮਾ ਪਰਮ ਪਿਤਾ ਹੈ ਉਹ ਆਪਣੇ ਬੱਚੇ ਨੂੰ ਕਦੇ ਦੁੱਖ ਨਹੀਂ ਦਿੰਦਾ। ਦੁੱਖ ਉਹ ਕਿਉਂ ਦਿੰਦਾ ਹੈ? ਕਿ ਮੇਰਾ ਬੱਚਾ ਸਿੱਧੇ ਰਾਹ 'ਤੇ ਆ ਜਾਵੇ। ਅਸੀਂ ਜਦੋਂ ਬਹਿੰਦੇ ਹਾਂ ਅਤੇ ਸਾਨੂੰ ਜਦੋਂ ਮੂਹਰੇ ਕੋਈ ਬੁਰੇ ਖਿਆਲ ਆਉਂਦੇ ਨੇ, ਉਦੋਂ ਗਲਤ ਹੁੰਦਾ ਹੈ ਜਦੋਂ ਅਸੀਂ ਖਿਆਲ ਦੇ ਮਗਰ ਤੁਰ ਪੈਂਦੇ ਹਾਂ। ਖਿਆਲ ਦੇ ਮਗਰ ਨਹੀਂ ਤੁਰਨਾ, ਉਸਨੂੰ ਛੱਡ ਦਿਓ, ਆਪਣਾ ਸਿਮਰਨ 'ਤੇ ਜੋੜ ਦਿਓ, ਫਿਰ ਉਸਨੂੰ ਛੱਡ ਦਿਓ। ਫਿਰ ਇੱਕ ਦੋ ਦੋਸਤ ਇਹ ਕਹਿੰਦੇ ਸੀ ਕਿ ਅਸੀਂ ਜਦੋਂ ਵੱਧ ਸਿਮਰਨ ਕਰਦੇ ਸਾਡਾ ਸਿਰ ਦੁਖਣ ਲੱਗ ਪੈਂਦਾ। ਅਸੀਂ ਧਿਆਨ ਲਾਉਂਦੇ ਹਾਂ, ਜ਼ੋਰ ਲਾ ਕੇ ਦੇਖਦੇ ਹਾਂ ਕਿ ਅੰਦਰੋਂ ਕੁਛ ਦਿਸੇ। ਜ਼ੋਰ ਲਾਉਣ ਦੇ ਨਾਲ ਅੰਦਰੋਂ ਕੁਝ ਨਹੀਂ ਦਿਸਣਾ, ਸਿਮਰਨ ਕਰਨ ਦੇ ਨਾਲ ਜਦੋਂ ਮਨ ਦੀ ਮੈਲ ਲਿੱਤੀ, ਉਦੋਂ ਜਿਹੜਾ ਹੈ ਅੰਦਰੋਂ ਕੁਛ ਨਾ ਕੁਛ ਦਿਸੇਗਾ। ਠੀਕ ਹੈ, ਆਪਾਂ ਜਿਹੜਾ ਜੋ ਵੀ ਆਪਾਂ ਜਾਪ ਕਰਦੇ ਹਾਂ, ਕੋਈ ਗੁਰਬਾਣੀ ਪੜ੍ਹਦੇ ਹਾਂ ਜਾਂ ਕੋਈ ਹੋਰ ਸਿਮਰਨ ਕਰਦੇ ਹਾਂ, ਕੋਈ ਕਲਮਾ ਕਰਦੇ ਹਾਂ, ਕਿਸੇ ਵੀ ਤਰ੍ਹਾਂ ਦਾ ਜਿਹੜਾ ਰੱਬ ਦਾ ਨਾਮ ਆਪਾਂ ਲੈਂਦੇ ਹਾਂ, ਬਸ ਉਹ ਆਪਾਂ ਜਿਹੜਾ ਉਹ ਜਪਣਾ ਹੈ। ਜਪ ਕੇ ਜਪ ਜਪ ਕੇ ਉਹਨੂੰ ਅੰਦਰ ਆਪਾਂ ਐਸਾ ਰਚਾਉਣਾ ਹੈ ਕਿ ਜਿਹੜੀ ਮਨ ਦੀ ਮੈਲ ਹੈ ਉਹ ਸਾਫ਼ ਹੋ ਜਾਵੇ। ਇੱਕ ਕੱਲ੍ਹ ਦੇ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿਸੇ ਦੀ ਫਰਿਆਦ ਨਹੀਂ ਕਰਨੀ। ਆਪਾਂ ਦੇਖੋ ਜਦੋਂ ਆਪਾਂ ਜਮਾਤ ਦੇ ਨਾਲ ਫਰਿਆਦ ਕਰਦੇ ਹਾਂ, ਆਪਾਂ ਕਹਿੰਦੇ ਸਰਬੱਤ ਦਾ ਭਲਾ, ਸਾਰਿਆਂ ਦਾ ਭਲਾ ਹੋਵੇ, ਉਹ ਇੱਕ ਅਲੱਗ ਗੱਲ ਹੈ। ਜਮਾਤ ਦੇ ਨਾਲ ਆਪਾਂ ਕਹਿੰਦੇ ਜਾਇਜ਼ ਅਤੇ ਨੇਕ ਦੁਆਵਾਂ ਰੱਬਾ ਸਾਰਿਆਂ ਦੀਆਂ ਕਬੂਲ ਕਰੀ, ਉਹ ਇੱਕ ਅਲੱਗ ਗੱਲ ਹੈ। ਜਦੋਂ ਸਾਨੂੰ ਥੋੜ੍ਹੀ ਜਿਹੀ ਝਲਕ ਆਉਣ ਲੱਗ ਪੈਂਦੀ ਮਾਲਕ ਦੀ, ਅਸੀਂ ਵੱਧ ਨਾਮ ਜਪਦੇ ਹਾਂ, ਉਦੋਂ ਅਸੀਂ ਕਿਸੇ ਨੂੰ ਕਹੀਏ ਵੀ ਅੱਛਾ ਤੂੰ ਬਿਮਾਰ ਹੈ, ਆ ਜਾ ਮੈਂ ਤੈਨੂੰ ਨਾ ਫਰਿਆਦ ਕਰਦਾ, ਤੇਰੇ ਸਿਰ 'ਤੇ ਹੱਥ ਰੱਖ ਕੇ ਫਰਿਆਦ ਕਰਦਾ, ਜਾਂ ਮੈਂ ਤੈਨੂੰ ਪਾਣੀ ਦੇ ਉੱਤੇ ਦਮ ਕਰਕੇ ਦਿੰਦਾ ਤੂੰ ਪੀ ਲੈ ਤੂੰ ਠੀਕ ਹੋ ਜਾਣਾ। ਇਹ ਜਿਹੜੀਆਂ ਚੀਜ਼ਾਂ, ਇਹਨਾਂ ਤੋਂ ਬਚਣਾ। ਸਰਬੱਤ ਦੇ ਭਲੇ ਦੀ ਅਰਦਾਸ ਆਪਾਂ ਅਕਸਰ ਸੁਣਦੇ ਹਾਂ, ਕੀਤੀ ਜਾਂਦੀ ਹੈ ਕਿ ਸਰਬੱਤ ਦਾ ਭਲਾ ਹੋਵੇ, ਅਤੇ ਉਹ ਇੱਕ ਅਲੱਗ ਗੱਲ ਹੈ। ਜਦੋਂ ਅਸੀਂ ਸਪੈਸ਼ਲ ਕਹਿੰਦੇ ਹਾਂ ਕਿਸੇ ਨੂੰ ਕਿ ਜੀ, ਜਿੱਦਾਂ ਹੁਣ ਆਪਾਂ ਇੱਕ ਬੰਦੇ ਨੂੰ ਆਪਣੇ ਅੰਦਰ ਇੱਕ ਆਪਣੀ ਮਾਣ ਆ ਜਾਂਦਾ ਨਾ ਕਿ ਮੈਂ ਜੀ ਰੋਜ਼ ਬੰਦਗੀ ਕਰਦਾ, ਪਾਠ ਕਰਦਾ, ਅਤੇ ਮੈਨੂੰ ਦੀਦਾਰ ਵੀ ਹੋ ਰਹੇ ਨੇ, ਮੈਨੂੰ ਫਕੀਰਾਂ ਦੀ ਆਵਾਜ਼ ਵੀ ਆ ਰਹੀ ਹੈ, ਮੈਨੂੰ ਫਕੀਰ ਦਰਸ਼ਨ ਵੀ ਦੇ ਰਹੇ ਨੇ, ਅਤੇ ਜੇ ਮੈਂ ਕੁਝ ਕਵਾਂ ਇਹ ਕਰਨਗੇ ਉਹ ਕਰਨਗੇ। ਅਸੀਂ ਕਿਸੇ ਦੀ ਕੋਈ ਬਿਮਾਰ ਹੈ ਜਾਂ ਕੋਈ ਤਕਲੀਫ ਵਿੱਚ ਹੈ, ਅਸੀਂ ਉਹਦੇ ਸਿਰ 'ਤੇ ਹੱਥ ਰੱਖ ਕੇ ਕਹਿ ਦਿੰਦੇ ਹਾਂ ਕਿ ਆ ਜਾ ਮੈਂ ਤੇਰਾ ਦਮ ਕਰਦਾ ਅਤੇ ਤੂੰ ਠੀਕ ਹੋ ਜਾਣਾ, ਉਹ ਠੀਕ ਹੋ ਜਾਂਦਾ, ਅਸੀਂ ਹੋਰ ਖੁਸ਼ ਹੁੰਦੇ ਹਾਂ ਕਿ ਮੇਰੇ ਕਹਿਣ 'ਤੇ ਠੀਕ ਹੋ ਗਿਆ। ਨਹੀਂ ਨਹੀਂ, ਉਹ ਆਪਾਂ ਖੁਸ਼ ਹੋਣ ਦੀ ਗੱਲ ਨਹੀਂ, ਸਾਡੀ ਕੀਤੀ ਬੰਦਗੀ ਉਹਦੇ ਉੱਤੇ ਚਲੀ ਗਈ, ਜਿਹੜਾ ਅਸੀਂ ਸਿਮਰਨ ਕੀਤਾ ਉਹ ਸਾਡਾ ਇਕੱਠ ਹੋ ਗਿਆ, ਉਹ ਬੰਦਾ ਠੀਕ ਹੋ ਗਿਆ। ਦੇਖੋ ਉਹ ਜੇ ਬਿਮਾਰ ਹੋਇਆ, ਉਹ ਕੁਦਰਤ ਦੇ ਅਸੂਲ ਦੇ ਕਰਕੇ ਕਿਸੇ ਕਾਰਨ ਕਰਕੇ ਬਿਮਾਰ ਹੋਇਆ, ਅਸੀਂ ਕੁਦਰਤ ਦੇ ਵਿਰੁੱਧ ਕਿਉਂ ਜਾਈਏ, ਅਸੀਂ ਉਹਨੂੰ ਕਿਉਂ ਠੀਕ ਕਰੀਏ? ਹਾਂ, ਜੇ ਤੁਹਾਨੂੰ ਖਿਲਾਫਤ ਹੈ, ਤੁਹਾਡੇ ਗੁਰੂ ਨੇ, ਤੁਹਾਡੇ ਮੁਰਸ਼ਦ ਨੇ ਤੁਹਾਨੂੰ ਇਹ ਗੱਲ ਕਹੀ ਹੈ ਕਿ ਠੀਕ ਹੈ ਤੂੰ ਬਈ ਇਹ ਕੰਮ ਕਰ ਸਕਦਾ ਹੈ, ਫਿਰ ਕਰੋ, ਫਿਰ ਕੋਈ ਅਸਰ ਨਹੀਂ, ਫਿਰ ਕੋਈ ਫਰਕ ਨਹੀਂ ਪਵੇਗਾ। ਆਪਣੀ ਮਰਜ਼ੀ ਦੇ ਨਾਲ ਜਦੋਂ ਅਸੀਂ ਕਰਦੇ ਹਾਂ ਤਾਂ ਫਿਰ ਅਸੀਂ ਫਸਦੇ ਹਾਂ। ਬਹੁਤ ਸਾਰੇ ਦੋਸਤ ਐਸੇ ਮੇਰੇ ਨਾਲ ਗੱਲ ਕਰਦੇ ਨੇ ਜਿਹੜੇ ਇਹੀ ਕਾਰਨਾਂ ਕਰਕੇ ਫਸੇ ਹੋਏ ਨੇ, ਦੀਦਾਰ ਹੁੰਦੇ ਨੇ। ਦੇਖੋ ਮਿਹਨਤ, ਅੱਛਾ ਦੇਖੋ ਇੱਕ ਗੱਲ ਹੋਰ ਆਪਾਂ ਦੇਖਦੇ ਹਾਂ, ਅਸੀਂ ਪਾਠ ਕਰਦੇ ਹਾਂ, ਸਾਨੂੰ ਦੀਦਾਰ ਹੁੰਦੇ ਅਸੀਂ ਰੌਲਾ ਪਾ ਦਈਦਾ, ਠੀਕ ਹੈ ਜੀ? ਇਹ ਰੌਲਾ ਪਾਉਣ ਦੀ ਗੱਲ ਨਹੀਂ, ਇਹ ਅੰਦਰ ਦੱਬ ਕੇ ਰੱਖਣ ਦੀ ਗੱਲ ਹੈ। ਅਤੇ ਜਿਹੜੀ ਦੁਨਿਆਵੀ ਚੀਜ਼ ਹੈ, ਜਿਹੜਾ ਧਨ ਹੈ, ਸਿਮਰਨ ਦਾ ਧਨ, ਜਿਹੜਾ ਨਾਮਦਾਨ ਦੀ ਕਮਾਈ ਹੈ, ਉਹਨੂੰ ਅਸੀਂ ਰੌਲਾ ਪਾ ਦਿੰਦੇ ਹਾਂ। ਜਿਹੜੀ ਦੁਨਿਆਵੀ ਕਮਾਈ ਹੈ, ਜਦੋਂ ਸਾਡੇ ਕੋਲ ਕੁਝ ਪੈਸੇ ਆਉਂਦੇ ਨੇ, ਕਿਹਦੀ ਬੈਂਕ 'ਚ ਕਿੰਨੇ ਪੈਸੇ ਪਏ, ਕੋਈ ਕਿਸੇ ਨੂੰ ਦੱਸਦਾ ਨਹੀਂ? ਦੱਸਦਾ, ਉਹ ਦੱਸ ਦਈਏ ਤਾਂ ਕੋਈ ਕੀ ਕਰ ਲਓ, ਇਹ ਦੱਸ ਦਈਏ ਤਾਂ ਸਾਡਾ ਨੁਕਸਾਨ ਹੋਵੇਗਾ। ਇਸ ਕਰਕੇ ਆਪਾਂ ਗੱਲ ਇਹ ਕਹੀ ਸੀ ਕਿ ਦੁਆ ਕਰਨੀ ਹੈ ਕਿਸੇ ਦੀ, ਸਪੈਸ਼ਲ ਨਹੀਂ, ਸਰਬੱਤ ਦੇ ਭੱਲੇ ਦੀ ਜਮਾਤ ਦੇ ਨਾਲ, ਅਤੇ ਆਪਾਂ ਗਿਆਰਵੀਂ ਸ਼ਰੀਫ 'ਚ ਵੀ ਦੁਆ ਸਾਰੇ ਕਰਦੇ ਹਾਂ ਇੱਕ ਦੂਜੇ ਨਾਲ, ਤਾਂ ਉਹਨੂੰ ਗੱਲ ਨੂੰ ਸਿਰਫ ਸਮਝਣ ਦੀ ਲੋੜ ਹੈ। ਤੋ ਜਿੰਨਾ ਹੋ ਸਕੇ ਰੱਬ ਦੇ ਨਾਲ ਜੁੜੋ, ਸਿਮਰਨ ਕਰੋ, ਨਾਮ ਜਪੋ ਅਤੇ ਨਾਮ ਜਪਾਓ, ਇਸੇ ਦੁਨੀਆਂ ਦੇ ਉੱਤੇ ਆਉਣ ਦਾ ਅਸਲ ਮਕਸਦ ਹੈ। ਤੋ ਅੱਜ ਲਈ ਇੰਨਾ ਹੀ, ਜਲਦ ਹਾਜ਼ਰ ਹੋਵਾਂਗਾ ਨਵੀਂ ਵੀਡੀਓ ਨਾਲ। ਤਦ ਤੱਕ ਲਈ ਹੱਕ ਮੁਰਸ਼ਦ, ਸੱਚ ਮੁਰਸ਼ਦ।